सत श्री अकाल जी। द खालस टीवी देखने वाले देश दुनिया के साडे सारे दर्शकों का बहुत बहुत स्वागत है। ऐतवार के एमरजेंसी बुलेटिन के नाल मैं हरशरण कौर। बुलेटिन थानू दसांगे पंजाब समेत दुनिया भर दीआं सारीआं वड्डीआं ताज़ा ते अहम खबरां। शुरुआत करांगे पंजाब दीआं खास खबरां तों। सब तो पहलां शुभदीप सिंह सिद्धू मूसेवाला कतलकांड की गल करांगे। शुभदीप सिंह सिद्धू मूसेवाले दे कतलकांड नूं 7 अगस्त नूं वापरे हुए पूरे 69 दिन हो गए ने। 69वें दिन इस कतलकांड विच अहम जानकारी निकल के सामने आई है। दरअसल ऐतवार नूं पुलिस नूं पता लग्गिया है कि सिद्धू मूसेवाले नूं किहड़े हथियारां दे नाल कतल किया गया सी। क्योंकि हुण तक रोजाना असीं वी इही खबर दसदे आ रहे सी कि सब तों वड्डी चिंता दी गल है कि सिद्धू मूसेवाले दे कतल दे लई वरते गए हथियार हाले तक पुलिस नूं बरामद नहीं हुए ते मानसा पुलिस दे वास्ते इह गल वड्डी सिरदर्दी बनी हुई सी। मानसा पुलिस तो पहला दिल्ली पुलिस वालों भी हथियारों की बरामदगी बारे प्रियावर्त फौजी कशिश से अंकित सेरसा तो बहुत पुछ पड़ताल की गई पर हथियार बरामद नहीं हो सके। पर हुण यह पुष्टि हो गई है कि शार्प शूटर मनप्रीत मनू कुस्ता ते जगरूप रूपा दे कोलों मुकाबले तो बाद जिहड़े हथियार बरामद होए सन ये उही हथियार ने जिन्हों के नाल सिद्धू मूसेवाले का कतल किया गया सी। मुकाबले तो बाद इन्हां दोवां दे कोलों AK-47 ते 9mm पिस्तौल हासिल होया सी। इन्हां हथियारां दी लैब दे विच हुई जांच तो बाद पता लग्गिया कि उही हथियार ने जिहड़े पंजाबी गायक सिद्धू मूसेवाले दे कतल दे लई वरते गए सी। कतल वाली थां तों ते शार्प शूटरां दे मुकाबले वाली जगह तों जो खोल मिले ने ये आपस दे विच मेल खांदे ने। फोरेंसिक जांच दौरान इस गल दी पुष्टि हो गई है। पर हाले भी दीपक मुंडी जिहड़ा शार्प शूटर हाले तक फरार है जिहड़ा कि कतलकांड दे विच शामिल सी। ऐतवार नूं सिद्धू मूसेवाले दे पिंड मूसा दे विच वड्डी गिणती दे विच लोक पहुंचे हुए सन। उन्हां दे माता पिता नूं मिलण दे लई हज़ारां दी तादाद दे विच प्रशंसक पिंड मूसा पहुंचे जिथे सिद्धू मूसेवाले दे बुत कोले जा के इन्हां लोकां ने श्रद्धांजलि दित्ती, फुल मालावां ਭੇਂਟ ਕੀਤੀਆਂ ਅਤੇ ਇਸ ਮੌਕੇ ਕਈ ਜਿਹੜੀਆਂ ਔਰਤਾਂ ਨੇ ਕੁੜੀਆਂ ਨੇ ਉਹ ਸਿੱਧੂ ਮੂਸੇਵਾਲੇ ਦੇ ਬੁੱਤ 'ਤੇ ਰੱਖੜੀ ਵੀ ਬੰਨ ਰਹੀਆਂ ਨੇ। ਹਾਲਾਂਕਿ ਮੂਸੇਵਾਲੇ ਦੇ ਮਾਤਾ ਪਿਤਾ ਨੇ ਲਿਖ ਕੇ ਬੋਰਡ ਵੀ ਲਾਇਆ ਹੋਇਆ ਕਿ ਇੱਥੇ ਕੋਈ ਵੀ ਕਰਮਕਾਂਡ ਨਾ ਕੀਤਾ ਜਾਵੇ, ਨਾ ਹੀ ਮੱਥਾ ਟੇਕਿਆ ਜਾਵੇ, ਇਸ ਨੂੰ ਸਮਾਧ ਨਾ ਕਿਹਾ ਜਾਵੇ। ਕਿਉਂਕਿ ਸਿੱਧੂ ਮੂਸੇਵਾਲਾ ਸਿਰਫ ਅਤੇ ਸਿਰਫ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਮੰਨਦਾ ਸੀ, ਇਸ ਕਰਕੇ ਮੱਥਾ ਸਿਰਫ ਅਤੇ ਸਿਰਫ ਗੁਰੂ ਨੂੰ ਟੇਕਣਾ ਹੈ, ਮੂਸੇਵਾਲੇ ਨੂੰ ਨਹੀਂ ਟੇਕਣਾ। पर फिर भी लोगों की अपन भावनावान होंदिया ने तो वह अपन भावनावान अपने हिसाब के नाल व्यक्त करते हैं, साझा करते हैं। इस मौके सिद्धू मूसेवाले के माता पिता भी पहुँचे हुए सन। पिता बलकौर सिंह ने कहा कि उसके पुत्र ने उन्होंने दौलत शौहरत सब कुछ दिता, समाज के लोगों के लिए वो कुछ करना चाहता सी हुण, पर इस तो पहला ही गैंगस्टर ने उसनू मौत के घाट उतार दिता। पिता बलकौर सिंह ने फिर इन्होंने गैंगस्टर चैलेंज किया है कि बेशक वो मैनू भी अज गोली मार देन पर मैं इन्होंने गैंगस्टर के खिलाफ अपनी आवाज़ बुलंद रखांगा। ते नाल ही उन्होंने लोकां तो साथ भी मंगया। उन्हें विदेशां दी लग्जरी जिंदगी नूं छड्ड के अपने टिब्बियां दे विच रहिण बसेरा कीता, अपने इलाके नूं प्रमोट करन दा उन्हें बीड़ा चुक्या। उन्हें पॉलिटिक्स दे विच आके की करना सी? पर मेरे कोले लोको, असीं तां उहदा ट्रॉल करदे रहे, असीं तां आशा नाल नाटकां नूं खिच्ची फिरे। इस चीज देख के मेरा बच्चा दुखी बहुत होया। मेरी समय दी सरकारां नूं इहो हथ बन के बेनती है भी गुंडियां नूं पनाह देनी छड दिओ, इहनां नूं सिक्योरिटी देनी छड दिओ, नहीं पेड़ा आ जाऊगा, तुहाडी सिक्योरिटी लोक पासे कर देंगे। तुसीं साडी वापस करके सानूं हत्थे कीता है, तुहानूं लोक कर देणगे। और लोकां ने यह गुस्सा दिखाया भी है पिछले समय दे विच, हर एक नूं सिक्योरिटी चाहीदी है, सानू हवा ते सुरक्षित वातावरण दे दो, बाकी असी आपे कमा के खा लांगे। असी भी यही तहिया कीता सी, जे साडा बच्चा इस मुकाम ते एक गरीब घर च उठ के पहुँच सकदा तां तुहाडा भी पहुँच जूगा। जिहदे जिन्ने वध परचे उहदी एक्सटॉर्शन उन्नी वध इकट्ठी हुंदी है, उन्ने उहदे वध गुरगे काम करदे ने। मैनूं बेशक तड़के मार देण, इहने मेरीआं गल्लां सब नूं जुगदीआं होणगीआं, इस टाइम दे उत्ते मैं बोलूंगा, अखीरली साह तक बोलूंगा इहनां दे खिलाफ। जब तक इन्हों जड़ा नहीं पट्टिया जाएँ मैं एवें जिमें आपका जोड़ा बोलने का काम जारी रखूंगा। मैं थोड़े अगे सारे, मैं कला कुछ नहीं कर सकता भरावो, मेरा मर गया मैं रो के बह जूंगा, मैं 6 महीने रो लूँ, मैं साल रो लूँगा, होर मेरी किसी सरकार ने नहीं सुननी, सुननी है तो थोड़ी सुननी है लोगों ने। इन्हों मजबूर कर दो, गुंडिया की सिक्योरिटी बंद कर दो, हरेक अदालत के पेश होंगे ने उवें जान जिमें मैं गवाही देने जाऊँगा। मेरे फोन पे ने, मैं कहना जे मेरे बच्चे का इन्ना कसूर निकलिया वे कितों
मैं जेल कटूंगा मेरे जवाक की जगह ते उहदा मर। पिंड मूसा पहुंचने वाले लोग भी लगातार इंसाफ के लिए अपनी आवाज बुलंद कर रहे हैं। उधर पंजाब दीआं जेलां दे विचों कैदियां दे कोलों फोन मिलन दा सिलसिला ना थम रहा है ना बंद हो रहा है। जेलां दे विच नशे अते मोबाइल फोन आम ही वरते जा रहे हैं। पटियाला दी केंद्रीय जेल दे विच तलाशी अभियान दौरान 19 मोबाइल फोन बरामद हुए ने। पंजाब च वध रहीआं गैंगस्टरां दीआं गतिविधियां नूं देखदे हुए जेलां दे विच मुस्तैदी वधाई गई है। इस तहत पटियाला जेल दे विच भी तलाशी ਲਈ ਗਈ। ਪੁਲਿਸ ਨੇ FIR ਦਰਜ ਕਰ ਲਈ ਹੈ। ਸਿਮ ਕਾਰਡ ਜਿਨ੍ਹਾਂ ਦੇ ਨਾਮ ਤੇ ਜਾਰੀ ਹੋਏ ਨੇ ਉਹਨਾਂ ਨੂੰ ਤੁਰੰਤ ਨਾਮਜ਼ਦ ਕਰਨ ਦੇ ਹੁਕਮ ਵੀ ਦਿੱਤੇ ਨੇ। ਇਸ ਦੀ ਪੁਸ਼ਟੀ ਜੇਲ੍ਹ ਮੰਤਰੀ ਹਰਜੋਤ ਸਿੰਘ ਬੈਂਸ ਨੇ ਖੁਦ ਕੀਤੀ ਹੈ। ਉਹਨਾਂ ਟਵੀਟ ਕਰਕੇ ਦੱਸਿਆ ਕਿ ਪਟਿਆਲਾ ਜੇਲ੍ਹ ਦੇ ਵਿੱਚ ਸਰਚ ਆਪਰੇਸ਼ਨ ਦੌਰਾਨ 19 ਮੋਬਾਈਲ ਫੋਨ ਬਰਾਮਦ ਹੋਏ ਜੋ ਕਿ ਕੰਧ ਅਤੇ ਫਰਸ਼ ਪੁੱਟ ਕੇ ਲੁਕੋਏ ਗਏ ਸੀ। ਉਹਨਾਂ ਕਿਹਾ ਕਿ ਕੇਂਦਰੀ ਜੇਲ੍ਹ ਪਟਿਆਲਾ ਦੇ ਅਧਿਕਾਰੀਆਂ ਅਤੇ ਸਟਾਫ ਨੇ ਵਧੀਆ ਕੰਮ ਕੀਤਾ ਹੈ। ਉਧਰ ਇੱਕ ਦਿਨ ਪਹਿਲਾਂ ਫਰੀਦਕੋਟ ਦੇ ਸਥਾਨਕ ਕੇਂਦਰੀ ਮਾਡਰਨ ਜੇਲ੍ਹ ਦੇ ਵਿੱਚੋਂ ਸਹਾਇਕ ਸੁਪਰਡੈਂਟ ਬਿਨੀ ਟਾਂਕ ਨੂੰ 78.5 ਗ੍ਰਾਮ ਹੈਰੋਇਨ ਵਰਗੇ ਨਸ਼ੀਲੇ ਪਾਊਡਰ ਅਤੇ ਇੱਕ ਟੱਚ ਸਕਰੀਨ ਮੋਬਾਈਲ ਫੋਨ ਸਣੇ ਗ੍ਰਿਫਤਾਰ ਕੀਤਾ ਗਿਆ। ਗ੍ਰਿਫਤਾਰੀ ਤੋਂ ਬਾਅਦ ਉਸਦੀ ਕਾਰ ਦੇ ਵਿੱਚੋਂ 67,000 ਦੀ ਨਕਦੀ ਅਤੇ 3 ਹੋਰ ਮੋਬਾਈਲ ਫੋਨ ਵੀ ਬਰਾਮਦ ਹੋਏ ਨੇ। ਇਸ ਘਟਨਾ ਤੋਂ ਬਾਅਦ ਸਿਟੀ ਪੁਲਿਸ ਫਰੀਦਕੋਟ ਨੇ ਸਹਾਇਕ ਜੇਲ੍ਹ ਸੁਪਰਡੈਂਟ ਰਣਜੀਤ ਸਿੰਘ ਦੀ ਸ਼ਿਕਾਇਤ ਦੇ ਆਧਾਰ 'ਤੇ ਬਿਨੀ ਟਾਂਕ ਨੂੰ ਗ੍ਰਿਫਤਾਰ ਕਰਕੇ ਉਸ ਖਿਲਾਫ਼ ਕੇਸ ਦਰਜ ਕਰ ਲਿਆ। ਅਤੇ 2 ਦਿਨ ਪਹਿਲਾਂ ਹੀ ਆਪਾਂ ਤੁਹਾਨੂੰ ਖਬਰ ਦੱਸੀ ਸੀ ਕਿ ਹੁਣ ਪੰਜਾਬ ਦੀਆਂ ਜੇਲ੍ਹਾਂ ਦੇ ਵਿੱਚ ਬੈਲਜੀਅਨ ਮੈਲੇਨੋਇਸ ਨਸਲ ਦੇ ਕੁੱਤੇ ਨੇ ਜਿਹੜੇ ਉਹ ਤੈਨਾਤ ਕੀਤੇ ਜਾ ਰਹੇ ਨੇ। ਸ਼ੁਰੂਆਤੀ ਦੌਰ ਦੇ ਵਿੱਚ ਪਹਿਲੇ ਪੜਾਅ ਦੇ ਵਿੱਚ ਲੁਧਿਆਣਾ ਦੀਆਂ ਜੇਲ੍ਹਾਂ ਦੇ ਵਿੱਚ 4 ਕੁੱਤੇ ਤੈਨਾਤ ਕੀਤੇ ਗਏ ਨੇ, ਜਿਨ੍ਹਾਂ ਦੇ ਉੱਤੇ ਜਿਹੜਾ ਇੱਕ ਪਹਿਲਾਂ ਕਹਿ ਸਕਦੇ ਜਿਵੇਂ ਟ੍ਰੇਨਿੰਗ ਹੈ ਜਿਹੜੀ ਉਹ ਕੀਤੀ ਜਾ ਰਹੀ ਹੈ। ਉਹਨਾਂ ਨੂੰ ਤੈਨਾਤ ਕਰਕੇ ਦੇਖਿਆ ਜਾ ਰਿਹਾ ਹੈ ਕਿ ਕਿਸ ਤਰ੍ਹਾਂ ਦੀ ਜਿਹੜੀ ਕੁੱਤਿਆਂ ਤੋਂ ਮਦਦ ਲਈ ਜਾ ਸਕਦੀ ਹੈ। ਅਤੇ ਇਹ ਜਿਹੜੀ ਨਸਲ ਹੈ ਇਹ ਅਮਰੀਕਾ ਦੇ ਰਾਸ਼ਟਰਪਤੀ ਦੀ ਸੁਰੱਖਿਆ ਫੌਜ ਅਤੇ ਪੁਲਿਸ ਦੇ ਵਿੱਚ ਤੈਨਾਤ ਹੈ। ਇਹ ਹੁਣ ਪੰਜਾਬ ਦੀਆਂ ਜੇਲ੍ਹਾਂ ਦੇ ਵਿੱਚ ਤੈਨਾਤ ਹੋਏਗੀ ਅਤੇ ਇਹਨਾਂ ਦੀ ਸੁੰਘਣ ਸ਼ਕਤੀ ਬੜੀ ਹੀ ਜ਼ਬਰਦਸਤ ਹੁੰਦੀ ਹੈ। ਧਰਤੀ ਦੇ ਵਿੱਚ ਬਹੁਤ ਡੂੰਘੀ ਦੱਬੀ ਚੀਜ਼ ਨੂੰ ਵੀ ਇਹ ਸੁੰਘ ਕੇ ਪਤਾ ਲਾ ਲੈਂਦੇ ਨੇ। ਯਾਨੀ ਕਿ ਹੁਣ ਜੇਲ੍ਹਾਂ ਦੇ ਵਿੱਚ ਮੋਬਾਈਲਾਂ ਨੂੰ ਸੁੰਘਣ ਲਈ ਇਹਨਾਂ ਕੁੱਤਿਆਂ ਦੀ ਤੈਨਾਤੀ ਦਾ ਵੱਡਾ ਕਦਮ ਚੁੱਕਿਆ ਗਿਆ ਹੈ। ਗੱਲ ਕਰਾਂਗੇ ਉਸ ਭਾਗਣ ਦੀ ਜਿਸ ਨੇ ਆਪਣੀ ਜ਼ਿੰਦਗੀ ਜਿਉਣ ਦੇ ਲਈ ਬੜੀ ਜਿੱਦੋ ਜਹਿਦ ਕੀਤੀ ਪਰ ਆਖਿਰਕਾਰ ਉਸਨੂੰ ਮੌਤ ਨੂੰ ਗੱਲ ਲਾਉਣਾ ਪਿਆ। ਪਰ ਹੋਰਨਾ ਬਹੁਤ ਧੀਆਂ ਦੇ ਲਈ ਉਹ ਇੱਕ ਬਹੁਤ ਚੰਗਾ ਕੰਮ ਕਰਕੇ ਗਈ ਹੈ, ਜਿਹੜਾ ਉਸਨੇ ਖੁਦਕੁਸ਼ੀ ਤੋਂ ਪਹਿਲਾਂ ਆਪਣੀ ਵੀਡੀਓ ਬਣਾਈ ਜਿਸ ਦੇ ਨਾਲ ਬਹੁਤ ਸਾਰੀਆਂ ਹੋਰ ਕੁੜੀਆਂ ਨੂੰ ਹਿੰਮਤ ਮਿਲੀ ਹੈ ਕਿ ਤੁਸੀਂ ਆਪਣੀ ਜਾਨ ਨਹੀਂ ਗਵਾਉਣੀ, ਤੁਸੀਂ ਆਵਾਜ਼ ਚੁੱਕਣੀ ਹੈ, ਉਸ ਬੰਦੇ ਨੂੰ ਛੱਡ ਦੇਣਾ ਜਿਹੜਾ ਕਿ ਤੁਹਾਨੂੰ ਕੁੱਟਮਾਰ ਕਰਦਾ ਹੈ, ਤੁਹਾਡੇ 'ਤੇ ਤਸ਼ੱਦਦ ਕਰਦਾ ਹੈ, ਕਿਉਂਕਿ ਜ਼ਿੰਦਗੀ ਤੁਹਾਡੀ ਆਪਣੀ ਹੈ, ਇਸ ਨੂੰ ਕਿਸੇ ਨੇ ਬੈ ਨਹੀਂ ਲਿਆ ਹੋਇਆ, ਇਹ ਜ਼ਿੰਦਗੀ ਜਿਉਣ ਦਾ ਤੁਹਾਨੂੰ ਵੀ ਹੱਕ ਹੈ। ਅਮਰੀਕਾ ਦੇ ਨਿਊਯਾਰਕ ਦੇ ਵਿੱਚ ਮਨਦੀਪ ਕੌਰ ਦੀ ਖੁਦਕੁਸ਼ੀ ਦਾ ਮਾਮਲਾ ਦੋਵਾਂ ਮੁਲਕਾਂ ਦੇ ਵਿੱਚ ਕਾਫੀ ਭਖ ਗਿਆ। ਇੱਕ ਤਾਂ ਮਨਦੀਪ ਕੌਰ ਦਾ ਪਿਛੋਕੜ ਸਿੱਖ ਪਰਿਵਾਰ ਦੇ ਨਾਲ ਹੈ, ਇਸ ਕਰਕੇ ਪੰਜਾਬ ਦੇ ਵਿੱਚ ਹਲਚਲ ਜ਼ਿਆਦਾ ਹੋ ਰਹੀ ਹੈ, ਅਤੇ ਦੂਸਰਾ ਜਿਹੜਾ ਹੈਗਾ ਇਹ ਘਰੇਲੂ ਹਿੰਸਾ ਦੇ ਨਾਲ ਜੁੜਿਆ ਹੋਇਆ। ਇਸ ਕਰਕੇ ਇਕੱਲੇ ਸਿੱਖਾਂ ਜਾਂ ਪੰਜਾਬੀਆਂ ਦਾ ਮਸਲਾ ਨਹੀਂ, ਇਹ ਪੂਰੀ ਦੁਨੀਆ ਦਾ ਮਸਲਾ ਹੈ। ਸਾਰੀ ਦੁਨੀਆ ਦੀਆਂ ਕੁੜੀਆਂ ਇਸ ਨੂੰ ਆਪਣੇ ਆਪ ਦੇ ਨਾਲ ਕਨੈਕਟ ਕਰਕੇ ਦੇਖਦੀਆਂ ਨੇ। ਇਸ ਮਾਮਲੇ ਦੀ ਨਿਊਯਾਰਕ ਪੁਲਿਸ ਨੇ ਵੀ ਜਾਂਚ ਪੜਤਾਲ ਸ਼ੁਰੂ ਕਰ ਦਿੱਤੀ ਹੈ, ਅਤੇ ਯੂਪੀ ਦੇ ਬਿਜਨੌਰ ਵਿੱਚ ਵੀ ਪਤੀ ਅਤੇ ਸੱਸ ਸਹੁਰੇ ਦੇ ਖਿਲਾਫ਼ ਕੇਸ ਦਰਜ ਕਰ ਲਿਆ ਗਿਆ। ਯੂਪੀ ਦੇ ਬਿਜਨੌਰ ਦੇ ਨਜੀਬਾਬਾਦ ਪੁਲਿਸ ਸਟੇਸ਼ਨ ਦੇ ਵਿੱਚ ਮਨਦੀਪ ਦੇ ਪਤੀ ਅਤੇ ਸਹੁਰਿਆਂ ਦੇ ਖਿਲਾਫ਼ ਖੁਦਕੁਸ਼ੀ ਵਾਸਤੇ ਉਕਸਾਉਣ ਅਤੇ ਘਰੇਲੂ ਹਿੰਸਾ ਦਾ ਮਾਮਲਾ ਦਰਜ ਕੀਤਾ ਗਿਆ ਹੈ। ਅਮਰੀਕਾ ਅਤੇ ਭਾਰਤ ਦੋਵਾਂ ਮੁਲਕਾਂ ਦੇ ਵਿੱਚ ਸੋਸ਼ਲ ਮੀਡੀਆ 'ਤੇ ਮ੍ਰਿਤਕ ਮਨਦੀਪ ਵਾਸਤੇ ਇਨਸਾਫ਼ ਦੀ ਮੰਗ ਹੋ ਰਹੀ ਹੈ। ਇੱਕ ਡਿਜੀਟਲ ਚੈਨਲ ਨੂੰ ਦਿੱਤੇ ਇੰਟਰਵਿਊ ਦੇ ਵਿੱਚ ਮਨਦੀਪ ਦਾ ਪਤੀ ਦਾਅਵਾ ਕਰ ਰਿਹਾ ਕਿ ਸੋਸ਼ਲ ਮੀਡੀਆ ਦੇ ਉੱਤੇ ਵੀਡੀਓ ਵਾਇਰਲ ਜਿਹੜੀ ਹੋਈ ਹੈ ਉਹ 5 ਸਾਲ ਪੁਰਾਣੀ ਹੈ। ਪਰ ਇੱਥੇ ਵੀ ਉਸ ਇਨਸਾਨ ਨੂੰ ਲਾਹਨਤ ਹੀ ਪਾਈ ਜਾ ਸਕਦੀ ਹੈ ਕਿ ਜੇ 5 ਸਾਲ ਪੁਰਾਣੀ ਹੈ ਤਾਂ ਇਹਦੇ ਵਿੱਚ ਕਿਹੜੇ ਤੂੰ ਚੰਨ ਚਾੜ ਰਿਹਾ ਹੈ, ਇਹਦੇ ਵਿੱਚ ਵੀ ਤੂੰ ਉਹਦੇ 'ਤੇ ਤਸ਼ੱਦਦ ਹੀ ਕਰ ਰਿਹਾ, ਚਾਹੇ 5 ਸਾਲ ਪੁਰਾਣੀ ਹੋਵੇ ਚਾਹੇ 5 ਦਿਨ ਪੁਰਾਣੀ ਹੋਵੇ, ਕਰ ਤਾਂ ਤੂੰ ਅੱਤਿਆਚਾਰ ਹੀ ਰਿਹਾ ਸੀ ਨਾ। ਪਰ ਉਹ ਦਾਅਵਾ ਕਰਦਾ ਕਿ ਸਾਡਾ ਵਿਆਹਤਾ ਜੀਵਨ ਤਾਂ ਬਹੁਤ ਵਧੀਆ ਸੀ, ਦੋਵਾਂ ਦੇ ਪਰਿਵਾਰ ਯੂਪੀ ਤੋਂ ਨੇ। ਸੋਸ਼ਲ ਮੀਡੀਆ 'ਤੇ ਲੋਕ ਮੰਗ ਕਰ ਰਹੇ ਨੇ ਕਿ ਪਤੀ ਦੀ ਗ੍ਰਿਫਤਾਰੀ ਹੋਵੇ, ਸਖ਼ਤ ਸਜ਼ਾ ਉਸ ਨੂੰ ਦਿੱਤੀ ਜਾਵੇ, ਨਾਲ ਹੀ ਉਹਨਾਂ ਦੇ ਬੱਚਿਆਂ ਨੂੰ ਸੁਰੱਖਿਅਤ ਕਸਟਡੀ ਦੇਣ ਦੀ ਗੱਲ ਲਈ ਵੀ ਸੋਸ਼ਲ ਮੀਡੀਆ 'ਤੇ ਕਾਫੀ ਚਰਚਾ ਹੋ ਰਹੀ ਹੈ। ਉਧਰ ਮਨਦੀਪ ਕੌਰ ਦੀ ਭੈਣ ਕੁਲਦੀਪ ਕੌਰ ਨੇ ਖਬਰ ਏਜੰਸੀ ANI ਨੂੰ ਦੱਸਿਆ ਕਿ ਉਸ ਦੀ ਭੈਣ ਦਾ ਵਿਆਹ 2015 'ਚ ਹੋਇਆ ਸੀ, ਉਸ ਤੋਂ ਬਾਅਦ ਉਹ ਨਿਊਯਾਰਕ ਚਲੀ ਗਈ ਸੀ। ਉਸਦੇ ਪਤੀ ਨੇ ਥੋੜ੍ਹੇ ਸਮੇਂ ਬਾਅਦ ਹੀ 50 ਲੱਖ ਰੁਪਈਏ ਮੰਗ ਲਏ ਸੀ, ਅਤੇ ਨਾਲ ਹੀ ਕਿਹਾ ਸੀ ਕਿ ਉਸਨੂੰ ਪੁੱਤਰ ਚਾਹੀਦਾ। ਅਤੇ ਜਿਹੜੀ ਵੀਡੀਓ ਵਾਇਰਲ ਹੋਈ ਹੈ ਉਸ ਦੇ ਵਿੱਚ ਵੀ ਉਹ ਕਹਿ ਰਿਹਾ ਕਿ ਧੀ ਨਹੀਂ ਉਹਨੂੰ ਪੁੱਤ ਚਾਹੀਦਾ। ਨਿਊਯਾਰਕ ਸਿਟੀ ਦੇ ਵਿੱਚ ਭਾਰਤੀ ਵਣਜ ਦੂਤਘਰ ਨੇ ਵੀ ਪਤੀ ਦੇ ਤਸ਼ੱਦਦ ਤੋਂ ਦੁਖੀ ਹੋ ਕੇ ਖੁਦਕੁਸ਼ੀ ਕਰਨ ਵਾਲੀ ਮਨਦੀਪ ਕੌਰ ਦੀ ਮੌਤ 'ਤੇ ਦੁੱਖ ਦਾ ਪ੍ਰਗਟਾਵਾ ਕੀਤਾ ਹੈ, ਅਤੇ ਕਿਹਾ ਹੈ ਕਿ ਉਹ ਪੀੜਤ ਪਰਿਵਾਰ ਨੂੰ ਹਰ ਲੋੜੀਂਦੀ ਸਹਾਇਤਾ
ਸਜ਼ਾ ਦੇਣਗੇ। ਮਨਦੀਪ ਨੇ ਖੁਦਕੁਸ਼ੀ ਕਰਨ ਤੋਂ ਪਹਿਲਾਂ ਸੋਸ਼ਲ ਮੀਡੀਆ ਤੇ ਆਪਣੇ ਉੱਤੇ ਹੁੰਦੇ ਜ਼ੁਲਮ ਦੀ ਵਿਥਿਆ ਵੀ ਸੁਣਾਈ ਸੀ ਤੇ ਦਿਖਾਈ ਸੀ। ਆਨਲਾਈਨ ਵੀਡੀਓ ਪੋਸਟ ਕੀਤੀ ਸੀ ਜਿਸ ਵਿੱਚ ਉਸਨੇ ਆਪਣੇ ਪਤੀ ਰਣਜੋਤ ਵੀਰ ਸਿੰਘ ਸੰਧੂ ਵੱਲੋਂ ਸਾਲਾਂ ਤੋਂ ਕੀਤੀ ਜਾ ਰਹੀ ਕੁੱਟਮਾਰ ਦਾ ਪਰਦਾਫਾਸ਼ ਕੀਤਾ ਸੀ। ਟਵੀਟ ਜਿਹੜਾ ਵਣਜ ਦੂਤਘਰ ਨੇ ਲਿਖਿਆ ਹੈ, ਯਾਨੀ ਕਿ ਇੰਡੀਅਨ ਕੌਂਸਲੇਟ ਨੇ ਲਿਖਿਆ, ਉਹਦੇ ਵਿੱਚ ਉਹਨਾਂ ਕਿਹਾ ਕਿ ਅਸੀਂ ਨਿਊਯਾਰਕ ਦੇ ਵਿੱਚ ਮਨਦੀਪ ਕੌਰ ਦੀ ਮੌਤ ਤੋਂ ਬਹੁਤ ਦੁਖੀ ਹਾਂ। ਅਸੀਂ ਸੰਗੀਤ ਅਤੇ ਸਥਾਨਕ ਪੱਧਰ ਦੇ ਨਾਲ ਨਾਲ ਭਾਈਚਾਰੇ ਦੇ ਨਾਲ ਨਾਲ ਅਮਰੀਕੀ ਅਧਿਕਾਰੀਆਂ ਦੇ ਸੰਪਰਕ ਵਿੱਚ ਹਾਂ। ਅਸੀਂ ਹਰ ਤਰ੍ਹਾਂ ਦੀ ਮਦਦ ਕਰਨ ਲਈ ਤਿਆਰ ਹਾਂ। ਮਨਦੀਪ ਕੌਰ ਦੀ ਖੁਦਕੁਸ਼ੀ ਤੋਂ ਬਾਅਦ ਆਮ ਲੋਕ ਹੀ ਨਹੀਂ ਬਲਕਿ ਸਿਆਸਤਦਾਨ ਹੋਣ ਜਾਂ ਫਿਰ ਅਦਾਕਾਰ ਹੋਣ, ਕਲਾਕਾਰ ਹੋਣ, ਸਮਾਜ ਸੇਵੀ ਹੋਣ, ਹਰ ਕੋਈ ਇਸ 'ਤੇ ਆਵਾਜ਼ ਚੁੱਕ ਰਿਹਾ ਹੈ। ਪੰਜਾਬ ਤੋਂ ਰਾਜ ਸਭਾ ਮੈਂਬਰ ਰਾਘਵ ਚੱਡਾ ਨੇ ਕਿਹਾ ਕਿ ਉਹਨਾਂ ਨੇ ਇਸ ਮਾਮਲੇ ਦੇ ਵਿੱਚ ਕੇਂਦਰੀ ਵਿਦੇਸ਼ ਮੰਤਰੀ ਤੋਂ ਸਮਾਂ ਮੰਗਿਆ। ਰਾਘਵ ਚੱਡਾ ਨੇ ਟਵੀਟ ਕੀਤਾ ਕਿ ਮਨਦੀਪ ਕੌਰ ਦੀ ਘਰੇਲੂ ਹਿੰਸਾ ਕਰਕੇ ਹੋਈ ਮੌਤ ਦੁੱਖਦਾਈ ਹੈ ਅਤੇ ਇਸ ਘਟਨਾ ਨੇ ਸਭ ਨੂੰ ਕਹਿੰਦੇ ਤੋੜ ਕੇ ਰੱਖ ਦਿੱਤਾ। ਪੰਜਾਬ ਸਰਕਾਰ ਦੇ ਵਿੱਚ ਸੈਰ ਸਪਾਟਾ ਮੰਤਰੀ ਅਨਮੋਲ ਗਗਨ ਮਾਨ ਨੇ ਵੀ ਕਿਹਾ ਕਿ ਦੁਨੀਆ ਭਰ ਦੀਆਂ ਔਰਤਾਂ ਨੂੰ ਘਰੇਲੂ ਹਿੰਸਾ ਵਿਰੁੱਧ ਇੱਕਜੁੱਟ ਹੋ ਕੇ ਆਵਾਜ਼ ਚੁੱਕਣੀ ਚਾਹੀਦੀ ਹੈ ਤਾਂ ਜੋ ਕਿਸੇ ਔਰਤ ਨਾਲ ਅਜਿਹੀ ਘਟਨਾ ਨਾ ਵਾਪਰੇ। ਪੰਜਾਬ ਦੇ ਵਿੱਚ ਨਸ਼ੇ ਕਾਰਨ ਹੋਣ ਵਾਲੀਆਂ ਨੌਜਵਾਨਾਂ ਦੀਆਂ ਮੌਤਾਂ ਦੀ ਰਫ਼ਤਾਰ ਨਹੀਂ ਰੁਕ ਰਹੀ। ਬਠਿੰਡਾ ਅਤੇ ਹੁਸ਼ਿਆਰਪੁਰ ਦੇ ਵਿੱਚ ਦੋ ਦਿਨਾਂ ਦੇ ਵਿੱਚ ਨਸ਼ੇ ਨਾਲ ਦੋ ਨੌਜਵਾਨਾਂ ਦੀ ਮੌਤ ਹੋ ਗਈ ਹੈ। ਬਠਿੰਡਾ ਜ਼ਿਲ੍ਹੇ ਦੇ ਵਿੱਚ ਤਾਂ ਲੰਘੇ 5 ਮਹੀਨਿਆਂ ਦੇ ਵਿੱਚ ਨਸ਼ੇ ਨਾਲ ਲਗਭਗ 30 ਨੌਜਵਾਨ ਆਪਣੀਆਂ ਜਾਨਾਂ ਗੁਆ ਚੁੱਕੇ ਨੇ। ਤਾਜ਼ਾ ਖ਼ਬਰ ਮੁਤਾਬਕ ਸਾਬਕਾ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਦੇ ਜੱਦੀ ਪਿੰਡ ਮਹਿਰਾਜ ਦੇ ਵਿੱਚ ਨਸ਼ੇ ਨਾਲ 23 ਸਾਲ ਦੇ ਨੌਜਵਾਨ ਧਰਮਪ੍ਰੀਤ ਸਿੰਘ ਦੀ ਮੌਤ ਹੋਈ ਹੈ। ਰਾਮਪੁਰਾ ਸਿਟੀ ਥਾਣੇ ਦੀ ਪੁਲਿਸ ਨੇ ਇਸ ਮਾਮਲੇ ਵਿੱਚ ਪਿੰਡ ਮਹਿਰਾਜ ਦੇ ਹੀ ਬਲਵੀਰ ਸਿੰਘ ਨਾਮ ਦੇ ਨੌਜਵਾਨ ਦੇ ਖਿਲਾਫ ਕੇਸ ਦਰਜ ਕੀਤਾ ਹੈ। ਹਾਲਾਂਕਿ ਦੋਸ਼ੀਆਂ ਦੀ ਗ੍ਰਿਫਤਾਰੀ ਕਦੋਂ ਹੋਣੀ ਹੈ ਇਸ ਬਾਰੇ ਕੁਛ ਵੀ ਪਤਾ ਨਹੀਂ। ਪੁਲਿਸ ਨੂੰ ਦਿੱਤੀ ਸ਼ਿਕਾਇਤ ਵਿੱਚ ਬਲਵਿੰਦਰ ਸਿੰਘ ਨੇ ਦੱਸਿਆ ਕਿ ਬਲਵੀਰ ਸਿੰਘ ਨੇ ਲੰਘੀ 4 ਅਗਸਤ ਨੂੰ ਉਹਨਾਂ ਦੇ ਪੁੱਤਰ ਧਰਮਪ੍ਰੀਤ ਨੂੰ ਨਸ਼ਾ ਦਿੱਤਾ ਸੀ ਜਿਸ ਕਰਕੇ ਉਸ ਦੀ ਮੌਤ ਹੋਈ ਹੈ। ਉਧਰ ਹੁਸ਼ਿਆਰਪੁਰ ਸਥਿਤ ਮੈਟੀਆਣਾ ਥਾਣੇ ਦੇ ਪਿੰਡ ਵਿੱਚ ਪਿੰਡ ਖਨੌੜਾ ਦੇ ਵਿੱਚ ਦੇਰ ਰਾਤ ਨਸ਼ੇ ਦੇ ਨਾਲ 26 ਸਾਲ ਦੇ ਨੌਜਵਾਨ ਲਖਵਿੰਦਰ ਸਿੰਘ ਦੀ ਮੌਤ ਹੋ ਗਈ। ਲਖਵਿੰਦਰ ਦੇ ਪਿਤਾ ਅਮਰਜੀਤ ਨੇ ਦੱਸਿਆ ਕਿ ਸ਼ੁੱਕਰਵਾਰ ਰਾਤ ਨੂੰ ਉਹਨਾਂ ਦਾ ਪੁੱਤ ਉਹਨਾਂ ਦੇ ਨਾਲ ਹੀ ਸੁੱਤਾ ਪਿਆ ਸੀ, ਅਚਾਨਕ ਦਰਦ ਨਾਲ ਤੜਫਣ ਲੱਗਿਆ। ਪਿੰਡ ਦੇ ਡਾਕਟਰ ਕੋਲ ਪਹਿਲਾਂ ਲੈ ਕੇ ਗਏ ਪਰ ਗੰਭੀਰ ਹਾਲਤ ਦੇਖਦੇ ਹੋਏ ਡਾਕਟਰ ਨੇ ਉਹਨਾਂ ਨੂੰ ਸਿਵਲ ਹਸਪਤਾਲ ਜਾਣ ਲਈ ਕਿਹਾ ਜਿੱਥੇ ਡਾਕਟਰਾਂ ਨੇ ਇਲਾਜ ਸ਼ੁਰੂ ਕੀਤਾ ਪਰ ਉਸ ਦੀ ਮੌਤ ਹੋ ਗਈ। ਲਖਵਿੰਦਰ ਲੰਬੇ ਸਮੇਂ ਤੋਂ ਨਸ਼ੇ ਦਾ ਆਦੀ ਸੀ। 4 ਮਹੀਨਿਆਂ ਤੋਂ ਸਰਕਾਰੀ ਹਸਪਤਾਲ ਹੁਸ਼ਿਆਰਪੁਰ ਤੋਂ ਨਸ਼ਾ ਛਡਾਉਣ ਦੀ ਦਵਾਈ ਵੀ ਲੈ ਰਿਹਾ ਸੀ ਪਰ ਜਾਨ ਨਹੀਂ ਬਚ ਸਕੀ। ਭਾਰਤ ਆਯੁਸ਼ਮਾਨ ਸਕੀਮ ਨੂੰ ਲੈ ਕੇ ਚੱਲ ਰਹੇ ਵਿਵਾਦ ਦੇ ਦਰਮਿਆਨ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਵੱਡਾ ਦਾਅਵਾ ਕੀਤਾ ਹੈ। ਸੀਐਮ ਨੇ ਕਿਹਾ ਕਿ ਅਗਲੇ ਸਾਲ ਸਾਨੂੰ ਆਯੁਸ਼ਮਾਨ ਸਿਹਤ ਬੀਮਾ ਦੀ ਲੋੜ ਹੀ ਨਹੀਂ ਪਵੇਗੀ। ਕਹਿੰਦੇ ਸਾਨੂੰ ਇਸ ਯੋਜਨਾ ਦੀ ਲੋੜ ਹੀ ਨਹੀਂ ਪੈਣੀ ਕਿਉਂਕਿ ਸੂਬੇ ਦੇ ਵਿੱਚ ਅਸੀਂ ਮੁਹੱਲਾ ਕਲੀਨਿਕ ਖੋਲ੍ਹ ਰਹੇ ਹਾਂ ਜਿਨ੍ਹਾਂ ਦੇ ਵਿੱਚ ਮਰੀਜ਼ ਠੀਕ ਹੋ ਜਾਇਆ ਕਰਨਗੇ ਮੁਫ਼ਤ ਦੇ ਵਿੱਚ। ਮੁੱਖ ਮੰਤਰੀ ਨੇ ਸ਼ਨਿਚਰਵਾਰ ਨੂੰ ਇਹ ਦਾਅਵਾ ਕੀਤਾ ਹੈ। ਉਹਨਾਂ ਕਿਹਾ ਕਿ ਆਯੁਸ਼ਮਾਨ ਯੋਜਨਾ ਕੇਂਦਰ ਅਤੇ ਸੂਬਾ ਸਰਕਾਰਾਂ ਦੀ ਸਾਂਝੀ ਲਾਗਤ 'ਤੇ ਚੱਲਦੀ ਹੈ। ਇਹਦੇ ਵਿੱਚ 5 ਲੱਖ ਤੱਕ ਦਾ ਕੈਸ਼ਲੈਸ ਇਲਾਜ ਮਿਲਦਾ। ਮਾਨ ਨੇ ਕਿਹਾ ਕਿ ਜਦੋਂ ਪੰਜਾਬ ਆਪਣੇ ਦਮ 'ਤੇ ਇਲਾਜ ਕਰਵਾਉਣਾ ਸ਼ੁਰੂ ਕਰ ਦੇਊਗਾ ਤਾਂ ਸਾਨੂੰ ਇਸ ਸਕੀਮ ਦੀ ਲੋੜ ਹੀ ਕਿਉਂ ਪਵੇਗੀ। ਦਿੱਲੀ ਅਤੇ ਬੰਗਾਲ ਵਿੱਚ ਵੀ ਕਹਿੰਦੇ ਹਰ ਕਿਸੇ ਦਾ ਇਲਾਜ ਮੁਫ਼ਤ ਹੁੰਦਾ। ਆਯੁਸ਼ਮਾਨ ਦੇ ਵਿੱਚ ਤਾਂ ਸਿਰਫ ਵਿਸ਼ੇਸ਼ ਵਰਗ ਨੂੰ ਹੀ ਮੁਫ਼ਤ ਇਲਾਜ ਮਿਲਦਾ, ਇਸ ਤਾਂ ਸਭ ਨੂੰ ਦੇਵਾਂਗੇ। ਕਹਿੰਦੇ ਅਸੀਂ ਅਗਲੇ ਸਾਲ ਤੱਕ ਮੁਹੱਲਾ ਕਲੀਨਿਕਾਂ ਅਤੇ ਹਸਪਤਾਲਾਂ ਨੂੰ ਇੰਨਾ ਵਧੀਆ ਬਣਾ ਦੇਵਾਂਗੇ ਕਿ ਲੋਕਾਂ ਨੂੰ ਇਸ ਯੋਜਨਾ ਦੀ ਲੋੜ ਹੀ ਨਹੀਂ ਪੈਣੀ। ਐਤਵਾਰ ਨੂੰ ਨੀਤੀ ਆਯੋਗ ਦੀ 7ਵੀਂ ਗਵਰਨਿੰਗ ਕੌਂਸਲ ਮੀਟਿੰਗ ਦੇ ਵਿੱਚ ਸ਼ਾਮਲ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਦੱਸਿਆ ਕਿ ਉਹਨਾਂ ਨੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਮੂਹਰੇ ਪੰਜਾਬ ਦੇ ਕਿਸਾਨਾਂ, ਪਾਣੀਆਂ, ਪੰਜਾਬ ਯੂਨੀਵਰਸਿਟੀ, MSP ਕਮੇਟੀ ਦੇ ਵਿੱਚ ਪੰਜਾਬ ਦੀ ਨੁਮਾਇੰਦਗੀ ਸਮੇਤ ਕਈ ਅਹਿਮ ਮਸਲਿਆਂ 'ਤੇ ਆਪਣੀ ਗੱਲ ਰੱਖੀ ਹੈ ਅਤੇ ਛੇਤੀ ਹੱਲ ਲਈ ਅਪੀਲ ਵੀ ਕੀਤੀ ਹੈ। ਕਈ ਘੰਟੇ ਚੱਲੀ ਇਹ ਬੈਠਕ ਰਾਸ਼ਟਰਪਤੀ ਭਵਨ ਦੇ ਸੱਭਿਆਚਾਰਕ ਕੇਂਦਰ ਵਿੱਚ ਹੋਈ। ਇਸ ਦੀ ਪ੍ਰਧਾਨਗੀ ਮੁਲਕ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਕੀਤੀ। ਮੁੱਖ ਮੰਤਰੀ ਭਗਵੰਤ ਮਾਨ ਸਣੇ ਦੇਸ਼ ਦੇ ਵੱਖ ਵੱਖ ਸੂਬਿਆਂ ਦੇ ਮੁੱਖ ਮੰਤਰੀਆਂ ਅਤੇ ਹੋਰਨਾਂ ਪ੍ਰਤੀਨਿਧੀਆਂ ਨੇ ਹਿੱਸਾ ਲਿਆ ਅਤੇ ਆਪੋ ਆਪਣੇ ਸੂਬਿਆਂ ਦੀਆਂ ਸਮੱਸਿਆਵਾਂ ਅਤੇ ਮੁੱਦਿਆਂ ਬਾਰੇ ਜਾਣੂ ਕਰਵਾਇਆ। ਮੁੱਖ ਮੰਤਰੀ ਮਾਨ ਨੇ ਇਸ ਮੀਟਿੰਗ ਤੋਂ ਬਾਅਦ ਪੰਜਾਬ ਦੇ ਪਿਛਲੇ ਮੁੱਖ ਮੰਤਰੀਆਂ 'ਤੇ ਵਰਦੇ ਹੋਏ ਕਿਹਾ ਕਿ ਇਸ ਤੋਂ ਪਹਿਲਾਂ ਪੰਜਾਬ ਦਾ ਕੋਈ ਵੀ ਮੰਤਰੀ ਨੀਤੀ ਆਯੋਗ ਦੀ ਮੀਟਿੰਗ 'ਚ ਸ਼ਾਮਿਲ ਹੀ ਨਹੀਂ ਹੋਇਆ। ਹਾਲਾਂਕਿ ਕਹਿੰਦੇ ਇਸ ਬਾਰੇ ਲਗਾਤਾਰ ਸੱਦਾ ਆਉਂਦਾ ਰਿਹਾ ਪਰ ਕਹਿੰਦੇ ਇਹ ਸਾਰੇ ਆਪਣੀ ਐਸ਼ੋ ਆਰਾਮ ਦੀ ਜ਼ਿੰਦਗੀ ਵਿੱਚ ਹੀ ਲੀਨ ਰਹੇ। ਕਹਿੰਦੇ ਮੈਂ ਤਾਂ ਪੂਰੀ ਤਿਆਰੀ ਨਾਲ ਕਿਹਾ ਗਿਆ ਸੀ। ਪੰਜਾਬ ਦੇ ਲਈ ਕਈ ਅਹਿਮ ਮੰਗਾਂ ਤੋਂ ਇਲਾਵਾ ਭਗਵੰਤ ਮਾਨ ਨੇ G20 ਦੇਸ਼ਾਂ ਦੇ ਸੰਮੇਲਨ ਲਈ ਅੰਮ੍ਰਿਤਸਰ ਦੀ ਮੇਜ਼ਬਾਨੀ ਵੀ ਮੰਗੀ ਹੈ ਕਿਉਂਕਿ ਭਾਰਤ ਨੂੰ 1 ਸਤੰਬਰ ਨੂੰ ਚੇਅਰਮੈਨਸ਼ਿਪ ਮਿਲ ਰਹੀ ਹੈ। ਸੋ ਦੇਸ਼ ਦੇ ਕਈ ਸ਼ਹਿਰਾਂ ਦੇ ਵਿੱਚ ਕਹਿੰਦੇ ਮੀਟਿੰਗਾਂ ਹੋਣਗੀਆਂ ਅਤੇ ਉਹਨਾਂ ਨੇ ਪੰਜਾਬ ਦੇ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਵੀ ਇੱਕ ਮੀਟਿੰਗ ਕਰਵਾਉਣ ਦੀ ਅਪੀਲ ਕੀਤੀ ਹੈ। ਕੇਂਦਰ ਸਰਕਾਰ ਦੇ ਵੱਲੋਂ ਭਾਰਤੀ ਫੌਜ ਦੇ ਵਿੱਚ ਭਰਤੀ ਹੋਣ ਦੇ ਲਈ ਲਿਆਂਦੀ ਗਈ ਨਵੀਂ ਅਗਨੀਪਥ ਯੋਜਨਾ 'ਤੇ ਸਿਆਸੀ ਵਿਰੋਧ ਭਾਵੇਂ ਥੰਮ ਗਿਆ ਪਰ ਕਿਸਾਨ, ਸਾਬਕਾ ਫੌਜੀਆਂ ਅਤੇ ਨੌਜਵਾਨਾਂ ਨੇ ਮਿਲ ਕੇ ਸਾਂਝੇ ਤੌਰ 'ਤੇ ਇਸ ਦਾ ਵਿਰੋਧ ਵਿੱਢ ਦਿੱਤਾ ਹੈ। ਸੰਯੁਕਤ ਕਿਸਾਨ ਮੋਰਚੇ ਦੀਆਂ 40 ਕਿਸਾਨ ਜਥੇਬੰਦੀਆਂ ਅਤੇ ਸਾਬਕਾ ਫੌਜੀਆਂ ਦੇ ਯੂਨਾਈਟਿਡ ਫਰੰਟ ਨੇ ਰਲ ਕੇ ਐਤਵਾਰ 7 ਅਗਸਤ ਤੋਂ 14 ਅਗਸਤ ਤੱਕ 94 ਥਾਵਾਂ 'ਤੇ ਜੈ ਜਵਾਨ ਜੈ ਕਿਸਾਨ ਸੰਮੇਲਨ ਸ਼ੁਰੂ ਕਰ ਦਿੱਤੇ ਨੇ। ਇਸ ਮੁਹਿੰਮ ਦੀ ਸ਼ੁਰੂਆਤ ਹੈ ਜਿਹੜੀ ਉਹ ਹੋ ਚੁੱਕੀ ਹੈ 7 ਅਗਸਤ ਤੋਂ ਜਾਟ ਧਰਮਸ਼ਾਲਾ ਨਰਵਾਣਾ ਜ਼ਿਲ੍ਹਾ
9 अगस्त नूं हरियाणा ते यूपी दे विच होणगे, 10 अगस्त नूं मध्य प्रदेश ते यूपी, 11 नूं बिहार, 12 ते 13 अगस्त नूं पंजाब दे विच वख-वख थावां ते सम्मेलन करवाए जाणगे, 14 अगस्त नूं फिर यूपी दे मेरठ दे शुरपिंड दे विच ते 16 अगस्त नूं पंजाब दे डिप्टी कमिश्नरां राहीं राष्ट्रपति नूं मंग पत्र सौंपे जाणगे। मंग पत्र दे विच अग्निपथ स्कीम नूं तुरंत वापस लए जाण दी मंग किसानां दे वल्लों साबका फौजियां दे वल्लों कीती जाएगी। नाल ही ये मंग भी की जाएगी कि बकाया असामिया ने जड़ियाँ 1.25 लाख के करीब तो इस साल दियाँ खाली असामिया 60,000 इन्हों रैगूलर ते स्थाई भर्ती दे पहला तो मौजूद विधि नाल तुरंत भरन की मंग है जी भी की जाऊगी। साहिबजादा अजीत सिंह नगर मोहाली की पुलिस ने समाज विरोधी ते गलत अंसरां नूं नत्थ पाउण दे लई फिर तो वड्डी तलाशी मुहिम चलाई है। ऐतवार नूं वड्डी तलाशी है जिहड़ी ओह वख-वख थावां ते पुलिस दे वल्लों लई गई है। लांडरा रोड ते TDI सोसायटी दे विच पुलिस दी रेड दे विच कई शक्की लोग हिरासत दे विच वी लए गए ने। इन्हां लोगों नूं पुलिस थाने ले जा के अगली कार्रवाई करेगी। इस पुलिस रेड दे विच 11 फेस दे SHO ते सुहाणा थाणा दे SHO समेत होर भी कई पुलिस अधिकारी शामिल सन। तो जिहड़े शक्की लोग हिरासत दे विच लए गए ने उन्हां दी कोई भी पछाण साबित नहीं हो रही सी। इन्हां विचों कईआं नूं तां अपने मकान मालक दा नाम भी नहीं पता सी ते पुलिस इसे करके ही रेड कर रही है। पुलिस सोसायटियां दे विच फ्लैट किराए ते लै के अते PG दे विच रह रहे उन्हां लोकां नूं लभ रही है जिन्हां दे कोल कोई दस्तावेज़ नहीं है जां फिर इन्हां दी कोई पुलिस वेरीफिकेशन नहीं हुई है। पुलिस दे मुताबिक अजिहे लोग ने जिहड़े पंजाब दे विच अमन कानून दी स्थिति दे लई वड्डी चुनौती बने हुए ने। अकाली विधायक मनप्रीत सिंह इयाली पार्टी प्रधान सुखबीर सिंह बादल नाल किसी भी तरह सुलह के मूड विच नहीं लगते। सुखबीर सिंह बादल दे नाल ऐतवार नूं इयाली दी मीटिंग हुई है। मीटिंग तो बाद भी इयाली ने दावा किया है कि वह अपने स्टैंड ते कायम ने। उन्होंने कहा कि मैं श्रोमणी अकाली दल नूं मजबूत करना चाहुंदा। सिर्फ इन्ना ही नहीं, इयाली दे बागी सुर पहलां दे मुकाबले होर तिखे लगे। इयाली ने कहा कि जदों तो उन्होंने पार्टी दे विच अपनी आवाज़ बुलंद की है उन्होंने बहुत हमायत मिल रही है। हल्के दे लोगों तो इलावा देश विदेश तो भी कहते मैनू फोन आ रहे हैं तो मैनू अपने स्टैंड ते कायम रहने की सलाह दी गई है। हालांकि इयाली ने इस गल तो भी इनकार किया है कि वह किसी होर पार्टी वाल जा रहे हैं। वह कहते कि मैं एक वफादार सिपाही हाँ पार्टी का, तो पार्टी के अंदर जो कुछ गलत हो रहा उसनों ठीक करना करवाना साड़ी जिम्मेदारी है। कुछ नाराजगियां कुछ साढ़े नाल जो साढ़े बड़े नेड़े रहे ते अज कि वह साढ़े नाल नहीं है, उन्होंने भी सानू कई ने स्टेटमेंटा दित्तियां ने, कई ने फोन करके इस फैसले का स्वागत भी किया। आने वाले समय च सारे गिले शिकवे भुला के साथ देने का भी जो उन्होंने सानू विश्वास जताया, इसलिए मैं उन्होंने सारे का धन्यवाद करदा। एक एजेंडा तो पहले दिन तो ही निष्काम सीगा कि राजनीति दे विच लोगों के भले लिए आए सीगे। दास नूं कल्ला मौका मिलिया एक दस्तारधारी सिख हो के विधानसभा जाण दा, तां मेरे मन दे विच जरूर आया भी क्यों ना इस संस्था नूं मजबूत करन दे लई निष्काम आउण वाले समें दे विच सेवा कीती जावे, लड़ाई लड़ी जावे। सो पिछले समें च इक कमेटी बनाई गई झूंदा साहब दी अगवाई दे विच, उह 100 हलकियां दे विच कमेटी गई, जो सानूं वर्करां ने फीडबैक दित्ता उह बहुत गल्लां उहदे च दर्ज कीतियां गईयां रिपोर्ट दे विच, कुछ रहिंदियां भी होणगियां नहीं भी कीतियां गईयां, लेकिन मैं जाके प्रधान जी नाल उहदे बारे गल कीती, उन्होंने सुझाव दिते इस ढंग दे नाल वर्करां दी आवाज़ आ ते आपां इहनां इस ढंग नाल फैसले लईए ते पार्टी मजबूत होवे। संगरूर तो MP अते श्रोमणी अकाली दल अमृतसर दे प्रधान सिमरनजीत सिंह मान ने बंदी सिंघां दी रिहाई दे लई वड्डा ऐलान कीता है। मान दी अगवाई दे विच 10 अगस्त नूं दिल्ली दे विच वड्डा प्रदर्शन होएगा। जंतर मंतर ते सिमरनजीत सिंह मान ने मुल्क दे सारे सिखां नूं इकट्ठा होण दा सद्दा दित्ता है अते मिल के बंदी सिंघां दी रिहाई दा मुद्दा जोर शोर नाल चुक्कण दी अपील कीती है। इस तों पहलां सिमरनजीत सिंह मान ने 75वें आज़ादी दिहाड़े मौके भारत दे सारे सिख पंजाबियों नूं ये अपील की है कि वह तिरंगे की बजाय आपो अपने घरां ते खालसे दे केसरी निशान चलाउण। मान दे इस सद्दे ते पंजाब दे मुख्यमंत्री भगवंत सिंह मान ने सिमरनजीत सिंह मान नूं घेरिया भी है। रेलवे यात्रा दे नाल जुड़ी जरूरी खबर है कि कोविड करके जदों पंजाब दे विच कई ट्रेनां रद्द कीतियां गईयां सन, 2.5 सालां तो यात्री काफ़ी परेशान सन, ते हुण रेलवे ने लंबी दूरी दीआं ट्रेनां नूं शुरू करन तो बाद पंजाब दे अंदर चलण वालियां 8 लोकल मेल यात्री ट्रेनां नूं भी मुड़ तों शुरू करन दा ऐलान कर दित्ता है। इस माझा ते दुआबा के लोगों को काफ़ी फायदा होएगा, सड़की आवाजाई ते भी भार घटेगा। 8 ट्रेना 16 अगस्त तो अपना सफर शुरू कर देनगियां। इहदे विच ब्यास तो तरन तारण ते तरन तारण तो ब्यास वाली स्पैशल ट्रेन भी शामिल है। अटारी ते अमृतसर दे विचाले भी कई ट्रेना शुरू कीतियां गईयां ने। केंद्र सरकार ने मुल्क दे 126 ITI दे विच ड्रोन कोर्स शुरू करन दा फैसला लिया है। इस विच पंजाब दे 6, चंडीगढ़ दा 1 ते हरियाणा दे 10 ITIs भी शामिल ने। मुख्यमंत्री भगवंत सिंह मान वल्लों भी कुछ महीने पहलां एक प्राइवेट यूनिवर्सिटी विच DGCA वल्लों मंजूर
मंजूर ड्रोन ट्रेनिंग हब का उद्घाटन किया गया। भारत सरकार ने जिन्हों 126 ITIs ड्रोन की ट्रेनिंग के लिए चुनिया है उस ड्रोन का निर्माण रिपेयरिंग उस रख रखाव की ट्रेनिंग दी जाएगी। इस सैशन तो ही शुरुआत हो जाएगी। पंजाब इस वक्त ड्रोन संबंधी 1 to 2 प्राइवेट अदारे ट्रेनिंग दी जा रही है, पर हुण पंजाब के 6 ITIs ड्रोन की ट्रेनिंग दी जाएगी। इस नाल देश की सुरक्षा जिथे उहदे विच फायदा होएगा उहदे नाल किसानां नूं भी फायदा होएगा, क्योंकि ड्रोन पंजाब के किसानां ते फौज लई समय की लोड़ बन गया है। पंजाब दे विच आम आदमी पार्टी की सरकार के वलों जिथे लोगों के लिए वड्डे ऐलान भी किए जाते हैं तो दावा भी किया जाता है कि पिछलियां सारियां सरकारां दे नालों इह सरकार ज़्यादा लोगों के लिए बेहतर है, पर उत्थे नाल ही सरकार की कारगुजारी के उत्ते सरकार के इश्तहारबाजी के उत्ते खर्चे के उत्ते भी सवाल उठते रहते हैं। मानसा के रहने वाले मानिक गोयल ने RTI के जरिए जानकारी हासिल की है कि 13 मार्च को विक्टरी मार्च दौरान सरकारी खजाने चो पैसा खर्च किया गया सी। 5-star होटल के ठहराण खाण पीन से 1,52,000 रुपये खर्च किए गए। सड़कों पर की फुलों की सजावट से 4.5 lakh रुपये खर्च हुए, जबकि स्वागती गेटा 75,000, टेंट और कुर्सियों 5.5 lakh तो वध रुपये, ढोल 54,500 रुपये, बुकेस 1,68,000 रुपये, फुलकारियां 18,000, गोल्ड प्लेटड कृपाना 34,000, फ्लैक्सा 45,000, फोटोग्राफर 17,500 रुपये खर्च किए गए। मानिक गोयल का कहना है कि सरकार तो बसा किए खर्च की जानकारी भी मंगी गई है। यानी कि याद होना थानू जदों आम आदमी पार्टी की सरकार जित गई सी पंजाब दे विच, उस तो बाद दिल्ली के मुख्यमंत्री अते पंजाब के मुख्यमंत्री बन जा रहे भगवंत मान दोवां ने रोड शो कढ़िया सी, विक्टरी मार्च जेतू मार्च कढ़िया सी, उस ते खजाना जिहड़ा लुटाया गया सी, उस ते जिहड़ा खर्चा किया गया सी उह सरकारी खजाने विचों किया गया सी, उहदी हुण डिटेल है जिहड़ी उह मानिक गोयल ने हासिल की है। यह जानकारी नशर होने तों बाद पंजाब विधानसभा च विरोधी धिर दे लीडर प्रताप सिंह बाजवा ने सवाल पुछया है दिल्ली दे मुख्यमंत्री अरविंद केजरीवाल तों कि तुसीं इह दसो कि पंजाब दा पैसा कदों वापस करोगे। उन्होंने कहा कि विक्टरी मार्च जिहड़ा कढ़िया गया उहदे विच सारा खर्चा खजाने चों किया गया, 2,000 तो वध बसां दा खर्चा भी सरकारी खजाने चों होया, इहदा खुलासा तां पहलां ही हो चुक्या है। ते आम आदमी पार्टी सौदा साध दे नाल जुड़े एक होर विवाद विच घिरदी हुई नज़र आ रही है। भगवंत मान सरकार ते पंजाब तों इलावा होर सूबयां दे विच इश्तहारां दे जरिए बेहिसाब पैसा खर्च करन दा विरोधी पहलां ही इल्जाम ला रहे ने। RTI दे जरिए कई खुलासे भी हो चुके ने ते हुण फिर RTI दे जरिए मिली जानकारी तों बाद कांग्रेस विधायक सुखपाल सिंह खहरा ने आम आदमी पार्टी अते गुरमीत राम रहीम नूं लै के एक होर वड्डा खुलासा कीता है। खहरा ने ट्विटर ते मानसा दे मानिक गोयल दी RTI शेयर करदे हुए दावा कीता है कि मान सरकार ने जिहड़े अखबारां नूं 47,70,192 रुपईआं दे इश्तहार दित्ते सी उहनां दे विच सच कहूं अखबार भी शामिल है, ते इह अखबार सौदा साध दा माउथपीस कहा जांदा है क्योंकि ये डेरे दे वल्लों ही चलाया जाता है। खहरा ने आम आदमी पार्टी ते इल्जाम लाउंदे हुए कहा है कि अरविंद केजरीवाल ने पहला सौदा साध दे वकील विनोद कई नूं पंजाब दा AG बना दिता, हुण डेरे दे माउथपीस सच कहूं अखबार नूं इश्तहार देण दी गल सामने आई है, ते इस दोगले चेहरे वाले आगूआं तों कहिंदे असीं बरगाड़ी ते बैबल करां दे इंसाफ दी की उम्मीद कर सकदे आं। उधर पंजाब तों राज्यसभा मैंबर राघव चड्ढा लगातार पंजाब दे लोकां दे दिलां दे विच अपनी थां बनाउण दी पूरी कोशिश कर रहे ने। राघव चड्ढा ने एक पहल करदिआं अपना मोबाइल नंबर जारी किया है कि लोग मेरे नाल सीधी गलबात कर सकते हैं। चड्ढा ने कहा कि लोग मैनूं अपनियां समस्यावां ते नाल सुझाव भी दे सकते हैं। 99 109 44 44 4 यानी कि 99 10 4 4 4 4 4 यह नंबर राघव चड्ढा ने जारी किया है। दस्या कि मेरा अपना निजी नंबर है, इस नंबर से तुसीं मेरे नाल गल कर सकते हो। कहिंदे संसद विच आवाज़ तो मेरी होगी पर गल तुहाडी होगी। कहिंदे मैं पार्लीमेंट दे विच पंजाबियों के मसले चुकदा। रूपनगर दे विच सड़क हादसा वापरिया है। पुलिस चौंकी भरतगढ़ दे अधीन बड़ा पिंड ते कुंडलू नदी दे नेड़े शनिचरवार रात नूं 2 सड़क हादसों दे विच 2 जणां दी मौत हो गई जदकि 31 जणे जख्मी हो गए। हरियाणा दे कस्बा फतेहाबाद नेड़े पैंदे पिंड इंदाशुई तों वड्डी गिणती विच श्रद्धालु ट्रैक्टर ट्राली HR 23E 7479 ते नैणा देवी जा रहे सी, जदों भरतगढ़ तों अगे बड़ा पिंड दी उतराई नेड़े पहुंचे तां ट्रैक्टर चालक दा संतुलन विगड़ गया, ट्राली बेकाबू होके पलट गई, 32 जणे जख्मी हो गए।
ਜ਼ਖਮੀਆਂ ਨੂੰ ਰਾਹਗੀਰਾਂ ਨੇ ਪੁਲਿਸ ਚੌਂਕੀ ਭਰਤਗੜ੍ਹ ਦੇ ਜਵਾਨਾਂ ਦੀ ਮਦਦ ਨਾਲ ਕਮਿਊਨਿਟੀ ਸਿਹਤ ਕੇਂਦਰ ਭਰਤਗੜ੍ਹ ਪਹੁੰਚਾਇਆ, ਜਿਨ੍ਹਾਂ ਵਿੱਚੋਂ ਕਈਆਂ ਦੀ ਹਾਲਤ ਗੰਭੀਰ ਬਣੀ ਹੋਈ ਸੀ। ਉਹਨਾਂ ਨੂੰ ਸਿਵਲ ਹਸਪਤਾਲ ਰੂਪਨਗਰ ਅਤੇ PGI ਚੰਡੀਗੜ੍ਹ ਰੈਫਰ ਕਰ ਦਿੱਤਾ ਗਿਆ। ਇਸੇ ਤਰ੍ਹਾਂ ਦੂਸਰਾ ਹਾਦਸਾ ਕੁੰਡਲੂ ਨਦੀ ਨੇੜੇ ਵਾਪਰਿਆ, ਜਦੋਂ ਚੰਡੀਗੜ੍ਹ ਤੋਂ ਉਧਮਪੁਰ ਜਾ ਰਹੀ ਤੇਜ਼ ਰਫ਼ਤਾਰ ਹੋਂਡਾ ਕਾਰ ਨੰਬਰ HP 9076 ਅਚਾਨਕ ਸੰਤੁਲਨ ਵਿਗੜਨ ਕਰਕੇ ਬੇਕਾਬੂ ਹੋ ਕੇ ਕੁੰਡਲੂ ਨਦੀ ਵਿੱਚ ਪਲਟ ਗਈ। ਕੁਛ ਅਪਡੇਟਸ ਕਾਮਨਵੈਲਥ ਖੇਡਾਂ ਦੇ ਨਾਲ ਜੁੜੀਆਂ ਤੁਹਾਨੂੰ ਦੱਸ ਦਿੰਦੇ ਹਾਂ। ਇੰਗਲੈਂਡ ਦੇ ਬਰਮਿੰਗਮ ਦੇ ਵਿੱਚ ਚੱਲ ਰਹੀਆਂ ਖੇਡਾਂ ਦੇ ਵਿੱਚ ਮਹਿਲਾ ਹਾਕੀ ਵਿੱਚ ਭਾਰਤ ਨੇ ਸ਼ੂਟਆਊਟ ਦੇ ਵਿੱਚ ਨਿਊਜ਼ੀਲੈਂਡ ਨੂੰ 2-1 ਨਾਲ ਹਰਾ ਕੇ ਕਾਂਸੀ ਦਾ ਤਗਮਾ ਜਿੱਤ ਲਿਆ। ਭਾਰਤੀ ਟੀਮ ਮੈਚ ਦੇ ਅੰਤਿਮ ਪਲਾਂ ਦੇ ਵਿੱਚ 1-0 ਨਾਲ ਅੱਗੇ ਸੀ, ਪਰ ਆਖਰੀ 30 ਸਕਿੰਟਾਂ ਤੋਂ ਵੀ ਘੱਟ ਸਮੇਂ ਵਿੱਚ ਉਸਨੇ ਵਿਰੋਧੀ ਟੀਮ ਨੂੰ ਪੈਨਲਟੀ ਕਾਰਨਰ ਦਿਵਾ ਦਿੱਤਾ ਅਤੇ ਪੈਨਲਟੀ ਸਟ੍ਰੋਕ ਦੇ ਵਿੱਚ ਇਹ ਬਦਲ ਗਿਆ। ਓਲੀਵੀਆ ਮੈਰੀ ਨੇ ਗੋਲ ਦਾਗ ਕੇ ਨਿਊਜ਼ੀਲੈਂਡ ਨੂੰ ਬਰਾਬਰੀ ਤੇ ਲੈ ਆਂਦਾ। ਇਸ ਤੋਂ ਬਾਅਦ ਮੈਚ ਸ਼ੂਟਆਊਟ ਤੇ ਚਲਾ ਗਿਆ। ਭਾਰਤ ਨੇ ਸ਼ੂਟਆਊਟ 'ਚ ਸਬਰ ਬਰਕਰਾਰ ਰੱਖਿਆ ਅਤੇ ਟੀਮ ਨੇ ਮੈਚ ਤੇ ਤਗਮਾ ਜਿੱਤ ਲਿਆ। ਇਸੇ ਤਰ੍ਹਾਂ ਭਾਰਤੀ ਮੁੱਕੇਬਾਜ਼ ਨੀਤੂ ਗੰਗਾਸ ਨੇ ਖੇਡਾਂ ਦੇ ਮਹਿਲਾ 45-48 ਕਿਲੋਗ੍ਰਾਮ ਵਰਗ ਦੇ ਵਿੱਚ ਮੇਜ਼ਬਾਨ ਇੰਗਲੈਂਡ ਨੇ ਮੁੱਕੇਬਾਜ਼ ਨੂੰ 5-0 ਨਾਲ ਹਰਾ ਕੇ ਸੁਨ ਤਗਮਾ ਜਿੱਤ ਲਿਆ ਅਤੇ ਅਮਿਤ ਪੰਘਾਲ ਨੇ ਪੁਰਸ਼ਾਂ ਦੇ ਫਲਾਈਵੇਟ 48-51 ਕਿਲੋਗ੍ਰਾਮ ਦੇ ਵਿੱਚ ਇੰਗਲੈਂਡ ਦੇ ਮੈਕਡੋਨਾਲਡ ਨੂੰ 5-0 ਨਾਲ ਹਰਾ ਕੇ ਸੋਨਾ ਜਿੱਤ ਲਿਆ। ਦੋਨਾਂ ਮੁੱਕੇਬਾਜ਼ਾਂ ਨੇ ਮੁਲਕ ਦੀ ਝੋਲੀ ਸੋਨਾ ਪਾਇਆ ਹੈ। ਉਧਰ PV ਸਿੰਧੂ ਬੈਡਮਿੰਟਨ ਮਹਿਲਾ ਸਿੰਗਲਸ ਦੇ ਫਾਈਨਲ ਦੇ ਵਿੱਚ ਪਹੁੰਚ ਗਈ ਹੈ, ਯਾਨੀ ਕਿ ਤਗਮਾ ਪੱਕਾ ਹੈ। ਚਾਹੇ ਸੋਨਾ ਮਿਲੇ ਜਾਂ ਚਾਂਦੀ, ਮਿਲਣੀ ਜ਼ਰੂਰ ਹੈ। ਮਣੀਪੁਰ ਤੋਂ ਖਬਰ ਹੈ ਜਿੱਥੇ 5 ਦਿਨਾਂ ਦੇ ਲਈ ਮੋਬਾਈਲ ਇੰਟਰਨੈਟ ਸੇਵਾਵਾਂ ਮੁਅੱਤਲ ਕਰ ਦਿੱਤੀਆਂ ਗਈਆਂ ਨੇ। ਵਿਸ਼ੇਸ਼ ਸਕੱਤਰ ਗ੍ਰਹਿ H ਗਿਆਨ ਪ੍ਰਕਾਸ਼ ਨੇ ਇਸ ਸੰਬੰਧੀ ਆਰਡਰ ਜਾਰੀ ਕੀਤੇ ਨੇ। ਹੁਕਮ ਦੇ ਮੁਤਾਬਿਕ ਕੁਝ ਸਮਾਜ ਵਿਰੋਧੀ ਅਨਸਰ ਸੋਸ਼ਲ ਮੀਡੀਆ ਦੀ ਵਰਤੋਂ ਨਫ਼ਰਤ ਭਰੇ ਭਾਸ਼ਣ ਫੈਲਾਉਣ ਲਈ ਕਰ ਰਹੇ ਨੇ, ਇਸ ਕਰਕੇ ਲੋਕਾਂ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚ ਰਹੀ ਹੈ। ਇਸ ਕਰਕੇ ਮਣੀਪੁਰ ਦੇ ਵਿੱਚ 5 ਦਿਨਾਂ ਦੇ ਲਈ ਇੰਟਰਨੈਟ ਹੀ ਬੰਦ ਕਰ ਦਿੱਤਾ ਗਿਆ। ਭਾਰਤ ਦੇ ਵਿੱਚ ਵੱਖ ਵੱਖ ਪ੍ਰੀਖਿਆਵਾਂ ਲੈਣ ਵਾਲੀ ਕੌਮੀ ਪ੍ਰੀਖਿਆ ਏਜੰਸੀ ਨੇ ਕਿਹਾ ਕਿ ਤਕਨੀਕੀ ਖਰਾਬੀ ਕਾਰਨ ਪ੍ਰੀਖਿਆ ਰੱਦ ਹੋਣ ਤੋਂ ਪ੍ਰਭਾਵਿਤ ਉਮੀਦਵਾਰਾਂ ਦੇ ਲਈ ਕੇਂਦਰੀ ਯੂਨੀਵਰਸਿਟੀ ਸਾਂਝੀ ਦਾਖਲਾ ਪ੍ਰੀਖਿਆ ਗ੍ਰੈਜੂਏਟ ਯਾਨੀ ਕਿ CUET UG 24-28 ਅਗਸਤ ਤੱਕ ਹੋਵੇਗੀ। NTA ਨੇ ਕਿਹਾ ਕਿ ਜਿਨ੍ਹਾਂ ਉਮੀਦਵਾਰਾਂ ਦੀਆਂ ਪ੍ਰੀਖਿਆਵਾਂ ਰੱਦ ਹੋ ਗਈਆਂ ਨੇ ਉਹਨਾਂ ਨੂੰ ਨਵੇਂ ਐਡਮਿਟ ਕਾਰਡ ਜਾਰੀ ਕੀਤੇ ਜਾਣਗੇ। ਮੁਲਕ ਦੀ ਰਾਜਧਾਨੀ ਦਿੱਲੀ ਤੋਂ ਚਿੰਤਾ ਵਾਲੀ ਖਬਰ ਹੈ। 18 ਮਈ ਨੂੰ ਇੱਥੇ ਇੱਕ ਦਿਲ ਦਹਿਲਾ ਦੇਣ ਵਾਲੀ ਘਟਨਾ ਵਾਪਰੀ ਸੀ, ਜਦੋਂ ਪਤਾ ਲੱਗਿਆ ਕਿ 13 ਸਾਲ ਦੀ ਬੱਚੀ ਦੇ ਨਾਲ ਨਾਬਾਲਿਗ ਸਮੇਤ 8 ਜਣਿਆਂ ਨੇ ਸਮੂਹਿਕ ਬਲਾਤਕਾਰ ਕੀਤਾ ਅਤੇ ਕੌਮੀ ਰਾਜਧਾਨੀ ਦੇ ਵਿੱਚ ਔਰਤ ਦੀ ਸੁਰੱਖਿਆ ਦੇ ਉੱਤੇ ਵੱਡੇ ਸਵਾਲ ਮੁੜ ਤੋਂ ਖੜ੍ਹੇ ਹੋ ਗਏ ਨੇ। ਦਿੱਲੀ ਵਿੱਚ ਔਰਤਾਂ ਵਿਰੁੱਧ ਅਪਰਾਧ ਪਿਛਲੇ ਸਾਲ ਦੇ ਅੰਕੜਿਆਂ ਦੇ ਮੁਕਾਬਲੇ ਲਗਾਤਾਰ ਵੱਧਦਾ ਜਾ ਰਿਹਾ ਹੈ। ਇਹ ਹੋਰ ਵੀ ਵੱਡੀ ਚਿੰਤਾ ਦੀ ਗੱਲ, ਖਾਸ ਕਰਕੇ ਦਿੱਲੀ ਦੀ ਅਰਵਿੰਦ ਕੇਜਰੀਵਾਲ ਸਰਕਾਰ ਦੇ ਲਈ ਵੀ ਹੈ, ਕਿਉਂਕਿ ਜਿਹੜਾ ਅਪਰਾਧ ਹੈ ਉਹਨਾਂ ਦੇ ਰਾਜ ਦੇ ਵਿੱਚ ਵੱਧ ਰਿਹਾ। ਹਾਲਾਂਕਿ ਦਿੱਲੀ ਪੁਲਿਸ ਹੈ ਜਿਹੜੀ ਉਹ ਸੈਂਟਰ ਸਰਕਾਰ ਦੇ ਅਧੀਨ ਹੈ। ਦਿੱਲੀ ਪੁਲਿਸ ਵੱਲੋਂ ਇਕੱਠੇ ਕੀਤੇ ਅੰਕੜਿਆਂ ਦੇ ਮੁਤਾਬਿਕ ਚਾਲੂ ਸਾਲ ਦੇ ਵਿੱਚ 15 ਜੁਲਾਈ ਤੱਕ 1100 ਔਰਤਾਂ ਦੇ ਨਾਲ ਕਥਿਤ ਤੌਰ 'ਤੇ ਬਲਾਤਕਾਰ ਹੋ ਚੁੱਕਿਆ, ਯਾਨੀ ਕਿ ਲੰਘੇ 6 ਮਹੀਨਿਆਂ ਦੇ ਵਿੱਚ 1100 ਔਰਤਾਂ ਨਾਲ ਰੇਪ ਹੋਇਆ। ਇਹ ਜਿਹੜਾ ਅੰਕੜਾ ਹੈ ਉਹ ਤਾਂ ਪੁਲਿਸ ਦੇ ਰਿਕਾਰਡ ਦੇ ਵਿੱਚ ਹੈ ਜਿਹੜਾ ਉਹ ਦਰਜ ਕੀਤਾ ਗਿਆ। ਜਿਹੜੀਆਂ ਕੁੜੀਆਂ ਪੀੜਿਤ ਔਰਤਾਂ ਪੁਲਿਸ ਦੇ ਕੋਲ ਪਹੁੰਚਦੀਆਂ ਹੀ ਨਹੀਂ, ਉਹ ਜਿਹੜਾ ਅੰਕੜਾ ਕਿੰਨਾ ਵੱਡਾ ਹੋਏਗਾ ਇਹ ਵੀ ਚਿੰਤਾ ਵਾਲੀ ਗੱਲ ਹੈ। 2021 ਵਿੱਚ ਇਸ ਸਮੇਂ ਤੱਕ 1033 ਔਰਤਾਂ ਨੂੰ ਇਸ ਘਿਨੌਣੇ ਅਪਰਾਧ ਦਾ ਸਾਹਮਣਾ ਕਰਨਾ ਪਿਆ ਹੈ। ਹੁਣ ਤੱਕ 2197 ਔਰਤਾਂ ਨੂੰ ਅਗਵਾ ਵੀ ਕੀਤਾ ਗਿਆ ਹੈ, ਜੋ ਪਿਛਲੇ ਸਾਲ ਦੇ ਪਹਿਲੇ 6 ਮਹੀਨਿਆਂ ਵਿੱਚ ਹੋਈਆਂ 1880 ਅਗਵਾ ਦੀਆਂ ਘਟਨਾਵਾਂ ਨਾਲੋਂ ਕਿਤੇ ਵੱਧ ਨੇ। ਭਾਰਤੀ ਚੋਣ ਕਮਿਸ਼ਨ ਨੇ NDA ਦੇ ਉਮੀਦਵਾਰ ਜਗਦੀਪ ਧਨਖੜ ਨੂੰ ਦੇਸ਼ ਦੇ 14ਵੇਂ ਉਪਰਾਸ਼ਟਰਪਤੀ ਵਜੋਂ ਚੁਣੇ ਜਾਣ ਦਾ ਪ੍ਰਮਾਣ ਪੱਤਰ ਜਾਰੀ ਕਰ ਦਿੱਤਾ ਹੈ। ਮੁੱਖ ਚੋਣ ਕਮਿਸ਼ਨਰ ਰਾਜੀਵ ਕੁਮਾਰ ਅਤੇ ਚੋਣ ਕਮਿਸ਼ਨਰ ਅਨੂਪ ਚੰਦਰ ਪਾਂਡੇ ਨੇ ਧਨਖੜ ਦੇ ਲਈ ਜਾਰੀ ਕੀਤੇ ਚੋਣ ਸਰਟੀਫਿਕੇਟ ਤੇ ਹਸਤਾਖਰ ਕੀਤੇ ਨੇ। ਦੇਸ਼ ਦੇ ਨਵੇਂ ਉਪਰਾਸ਼ਟਰਪਤੀ ਦੇ ਵਜੋਂ ਜਗਦੀਪ ਧਨਖੜ 11 ਅਗਸਤ ਨੂੰ ਸਹੁੰ ਚੁੱਕਣਗੇ। ਮਹਾਰਾਸ਼ਟਰ ਦੇ ਮੁੱਖ ਮੰਤਰੀ ਏਕਨਾਥ ਸ਼ਿੰਦੇ ਦੇ ਵੱਲੋਂ ਘੱਟੋ ਘੱਟ 15 ਮੰਤਰੀਆਂ ਦੇ ਨਾਲ ਅਗਲੇ ਹਫ਼ਤੇ ਆਪਣੇ ਮੰਤਰੀ ਮੰਡਲ ਦਾ ਵਿਸਤਾਰ ਕਰਨ ਦੀ ਸੰਭਾਵਨਾ ਹੈ। ਉਪ ਮੁੱਖ ਮੰਤਰੀ ਦੇਵੇਂਦਰ ਫੜਨਵੀਸ ਨੂੰ ਅਹਿਮ ਗ੍ਰਹਿ ਮੰਤਰਾਲਾ ਮਿਲਣ ਦੀ ਪੂਰੀ ਸੰਭਾਵਨਾ ਬਣੀ ਹੋਈ ਹੈ। ਆਂਧਰਾ ਪ੍ਰਦੇਸ਼ ਦੇ ਸ਼੍ਰੀ ਹਰੀਕੋਟਾ ਤੋਂ ਖਬਰ ਹੈ, ਜਿੱਥੇ ਇਸਰੋ ਦੇ ਚੇਅਰਮੈਨ S ਸੋਮਨਾਥ ਨੇ ਦੱਸਿਆ ਕਿ ਪੁਲਾੜ ਏਜੰਸੀ ਦੇ ਪਹਿਲੇ ਸਮਾਲ ਸੈਟੇਲਾਈਟ ਲਾਂਚ ਵਹੀਕਲ ਯਾਨੀ ਕਿ SSLV ਦਾ ਟਰਮੀਨਲ ਪੜਾਅ ਦੇ ਵਿੱਚ ਸੰਪਰਕ ਟੁੱਟ ਗਿਆ ਅਤੇ ਉਹ ਲਾਪਤਾ ਹੋ ਗਿਆ। ਹਾਲਾਂਕਿ ਬਾਕੀ 3 ਪੜਾਵਾਂ ਦੇ ਵਿੱਚ ਉਸਨੇ ਆਸ ਮੁਤਾਬਿਕ ਪ੍ਰਦਰਸ਼ਨ ਕੀਤਾ ਅਤੇ ਪੁਲਾੜ ਏਜੰਸੀ ਲਾਂਚ, ਵਾਹਨ ਅਤੇ ਉਪਗ੍ਰਹਿ ਦੀ ਸਥਿਤੀ ਦਾ ਪਤਾ ਲਗਾਉਣ ਦੇ ਲਈ ਜਾਂਚ ਕਰ ਰਹੀ ਹੈ। ਜਿਹੜਾ SSLV ਹੈ ਉਹ ਪੁਲਾੜ ਦੇ ਵਿੱਚ ਧਰਤੀ ਨਿਰੀਖਣ ਸੈਟੇਲਾਈਟ ਅਤੇ ਵਿਦਿਆਰਥੀਆਂ ਦੇ ਵੱਲੋਂ ਵਿਕਸਿਤ ਉਪਗ੍ਰਹਿ ਲੈ ਕੇ ਗਿਆ ਹੋਇਆ। ਮੋਬਾਈਲਾਂ ਦੇ ਸ਼ੌਕੀਨ ਲੋਕਾਂ ਦੇ ਲਈ ਥੋੜੀ ਚਿੰਤਾ ਵਾਲੀ ਖਬਰ ਹੈ, ਖਾਸ ਕਰਕੇ ਜਿਹੜੇ iPhone ਪਸੰਦ ਕਰਦੇ ਨੇ, ਕਿਉਂਕਿ ਚੀਨ ਅਤੇ ਤਾਈਵਾਨ ਵਿਚਾਲੇ ਵੱਧਦੇ ਤਣਾਅ ਦੇ ਕਾਰਨ iPhone 14 ਦੇ ਲਾਂਚ ਹੋਣ ਦੇ ਵਿੱਚ ਦੇਰੀ ਹੋ ਸਕਦੀ ਹੈ। ਐਪਲ TSMC ਦਾ ਵੱਡਾ ਗਾਹਕ ਹੈ। ਕੰਪਨੀ ਚੀਨ ਦੇ ਵਿੱਚ ਪੈਗਾਗ੍ਰੋਨ ਨੂੰ ਚਿੱਪ ਭੇਜਦੀ ਹੈ, ਜਿੱਥੇ iPhone ਅਸੈਂਬਲ ਕੀਤੇ ਜਾਂਦੇ ਨੇ। ਅਮਰੀਕੀ ਸਦਨ ਦੀ ਸਪੀਕਰ ਨੈਨਸੀ ਪੈਲੋਸੀ ਦੀ ਤਾਈਵਾਨ ਫੇਰੀ ਨੇ ਚੀਨ ਤਾਈਵਾਨ ਸੰਬੰਧਾਂ ਦੇ ਵਿੱਚ ਕਾਫ਼ੀ ਤਣਾਅ ਪੈਦਾ ਕਰ ਦਿੱਤਾ ਹੈ। ਜਾਂਦੇ ਜਾਂਦੇ ਇੱਕ ਖਬਰ ਸ਼੍ਰੀਨਗਰ ਤੋਂ ਤੁਹਾਨੂੰ ਦੱਸ ਦਿੰਦੇ ਹਾਂ, ਜਿੱਥੇ ਮੁਹਰਮ ਦੇ ਮੱਦੇਨਜ਼ਰ ਕਰਫਿਊ ਵਰਗੀਆਂ ਪਾਬੰਦੀਆਂ ਲਾ ਦਿੱਤੀਆਂ ਗਈਆਂ ਨੇ। ਜਲੂਸ ਕੱਢਣ ਦੀ ਕੋਸ਼ਿਸ਼ ਕਰਨ ਵਾਲੇ ਨੌਜਵਾਨ ਹਿਰਾਸਤ ਵਿੱਚ ਵੀ
लए गए ने। अधिकारियों ने दसिया कि शहर के कई इलाकों में लोगों की आवाजाही ते इकट्ठे होने ते पाबंदियां लाईया गई ने। मुहर्रम के अठवें दिन कानून व्यवस्था बनाई रखने लई पाबंदियां कहिंदे लाईया गई ने। मुहर्रम 10 दिनों के सोग की म्याद होंदी है जिहड़ा कि मुस्लिम भाईचारे के एक अहम धार्मिक रिवाज है। उधर सरकारी पाबंदियों के खिलाफ जदों नौजवानों ने वख-वख थावां ते प्रदर्शन किया तां उन्हां नूं हिरासत विच लै लिया गया। एमरजेंसी बुलेटिन दे विच तुहाडे सब तो इजाजत चाहुंदे हां। तुसीं सारे अपना ध्यान रखियो। सवेर दीआं खबरां च फिर मिलांगे। धन्नवाद।